Hello there. Good day. If you're watching this video for the very first time, I would suggest ਕਿ in between ਵੀਡੀਓ ਦੇ ਵਿੱਚ ਮੈਂ ਕਹਿ ਰਿਹਾ ਹੂੰਗਾ ਕਿ ਵੀਡੀਓ ਪੂਰੀ ਨਾ ਦੇਖਿਓ, ਠੀਕ ਹੈ ਜੀ। ਟੇਕ ਅ ਪੌਜ਼, ਥਿੰਕ, ਡੂ ਯਰ ਓਨ ਪਲੈਨਿੰਗ, ਤਾਂ ਕਿ ਤੁਹਾਨੂੰ ਇਹ ਤੋਂ ਕੁਝ ਲਰਨ ਕਰਨ ਨੂੰ ਵੀ ਮਿਲੇ। ਜਸਟ ਸਿੰਪਲੀ ਆਈਡੀਆਜ਼ ਲੈ ਜਾਣਾ ਇਜ਼ ਨਾਟ ਲਰਨਿੰਗ, ਠੀਕ ਹੈ ਜੀ। ਤੁਸੀਂ ਆਪ ਕਿਵੇਂ ਕਰਨਾ ਉਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਠੀਕ ਹੈ। ਸੋ ਇੱਕ ਜਗ੍ਹਾ ਤੇ ਮੈਂ ਜਾ ਕੇ ਪੌਜ਼ ਲੈਣ ਨੂੰ ਕਹੂੰਗਾ, ਸੋ ਪਲੀਜ਼ ਡੂ ਟੇਕ ਦ ਪੌਜ਼ ਓਵਰ ਦੇਅਰ, ਠੀਕ ਹੈ ਜੀ। ਥਿੰਕ, ਪਲਾਨ ਯਰ ਓਨ, ਦੈਨ ਵਿਲ ਮੂਵ ਔਨ, ਠੀਕ ਹੈ ਜੀ। ਸੋ ਪਹਿਲਾਂ ਸਟੇਟਮੈਂਟ ਪੜ੍ਹਦੇ ਹਾਂ। ਇਹ ਐਸੇ ਟਾਸਕ ਅਚੀਵਮੈਂਟ ਨੂੰ ਸਮਝਣ ਵਾਸਤੇ, ਪਲੈਨਿੰਗ ਨੂੰ ਸਮਝਣ ਵਾਸਤੇ ਬਹੁਤ ਜ਼ਰੂਰੀ ਐਸੇ ਆ, ਠੀਕ ਹੈ। ਸੋ ਸਟੇਟਮੈਂਟ ਕੀ ਕਹਿੰਦੀ ਆ? ਸਟੇਟਮੈਂਟ ਕਹਿੰਦੀ ਵਿਦ ਇਨਕਰੀਜ਼ਿੰਗ ਪੋਪੂਲੇਸ਼ਨ ਐਂਡ ਐਵਰ ਗਰੋਇੰਗ ਅਰਬਨ ਸੈਂਟਰਸ many countries are losing their natural beautiful spots, ਜਾਂ ਬਿਊਟੀ ਸਪੌਟਸ ਕਹਤਾ ਇੱਥੇ ਉਹਨੇ, ਬਿਊਟੀ ਸਪੌਟਸ। ਤੇ ਅੱਗੇ ਇਸ ਤੋਂ ਆਪਾਂ ਨੂੰ ਕੁਐਸਚਨ ਦਿੱਤਾ ਹੋਇਆ। ਕੁਐਸਚਨ ਕੀ ਆ? what are there what benefits are there to protecting places of natural beauty? benefits ਕੀ ਆ ਪ੍ਰੋਟੈਕਟ ਕਰਨ ਦੇ ਨੈਚੁਰਲ ਬਿਊਟੀ ਵਾਲੀਆਂ ਪਲੇਸਿਸ ਨੂੰ, ਐਂਡ ਹਾਊ ਕੈਨ ਦਿਸ ਬੀ ਸੋਲਵ, ਠੀਕ ਹੈ। ਬੜਾ ਸਿੰਪਲ ਐਸੇ ਲੱਗ ਰਿਹਾ ਸੋਫਾ, ਠੀਕ ਹੈ, ਪਰ ਇਹਦੇ ਵਿੱਚ ਵੀ ਗਲਤੀਆਂ ਆਉਣਗੀਆਂ। ਮੈਂ ਸਮਝਾਉਣਾ ਕਿਸ ਤਰੀਕੇ ਨਾਲ। ਸੋ ਪਹਿਲਾਂ ਜੇ ਵਾਟ ਆਰ ਦੀ ਬੈਨੀਫਿਟਸ ਕਿਹਾ ਨਾ, ਇਹ ਕੁਐਸਚਨ ਨੂੰ ਸਮਝੋ ਕਿ ਤੁਹਾਨੂੰ ਕੁਐਸਚਨ ਪੁੱਛਿਆ ਕੀ ਗਿਆ। ਘੱਟ ਤੋਂ ਘੱਟ ਸ਼ਬਦਾਂ 'ਚ ਤੁਸੀਂ ਇਹਨੂੰ ਕੀ ਸਮਝ ਸਕਦੇ ਆ। ਫੋਰ ਐਗਜ਼ਾਮਪਲ, ਜੇ ਬੈਨੀਫਿਟਸ ਕਿਹਾ ਗਿਆ ਤਾਂ ਇਹਦਾ ਮਤਲਬ ਇਹ ਵੀ ਕਿਹਾ ਗਿਆ ਵੀ ਨੀਡ ਕੀ ਹੈ ਇਹਨੂੰ ਬਚਾਉਣ ਦੀ। ਜੇ ਨੀਡ ਕਹਿਤਾ ਤਾਂ ਮਤਲਬ ਵੀ ਇਹ ਇੰਪੋਰਟੈਂਟ ਕਿਉਂ ਆ। ਬੇਸਿਕਲੀ ਇੰਨਾ ਹੀ ਕੁਐਸਚਨ ਆ ਇਹ, ਠੀਕ ਹੈ ਜੀ। ਜਿਵੇਂ ਆਪਣੇ ਰੀਡਿੰਗ ਦੇ ਵਿੱਚ ਫਸਟ ਪੈਸੇਜ ਆ ਜਾਂਦਾ ਅਕਸਰ ਹੀ, ਠੀਕ ਹੈ ਜੀ। ਕੀ ਇਹਦੀ ਕਿਸੇ ਚੀਜ਼ ਦੀ ਇੰਪੋਰਟੈਂਸ ਆ ਉਹ ਦੱਸਣ ਵਾਸਤੇ ਆਪਾਂ ਨੂੰ ਲਿਖਦੇ ਹਾਂ ਨੀਡ, ਇੰਪੋਰਟੈਂਸ, ਠੀਕ ਹੈ। ਬੈਨੀਫਿਟਸ ਕਹਿਤਾ ਨਾ, ਬੈਨੀਫਿਟਸ ਇੱਕ ਨੀਡ ਹੀ ਹੁੰਦੀ ਸਾਡੀ। ਹਰ ਕੰਮ ਅਸੀਂ ਬੈਨੀਫਿਟ ਲਈ ਕਰਦੇ ਹਾਂ, ਰਾਈਟ। ਸੋ ਇੰਪੋਰਟੈਂਸ ਸਿੱਖਣ ਦਾ, ਇੰਪੋਰਟੈਂਸ ਲਿਖਣ ਬਾਰੇ ਸਿੱਖਣ ਦਾ ਇੱਕ ਤਰੀਕਾ ਤੁਹਾਨੂੰ ਦੱਸਿਆ ਸੀਗਾ ਕਿ ਇੰਪੋਰਟੈਂਟ ਚੀਜ਼ ਦਾ ਕਦੋਂ ਪਤਾ ਲੱਗਦਾ ਵੀ ਇਹ ਇੰਪੋਰਟੈਂਟ ਹੈ, ਠੀਕ ਹੈ। ਜਦੋਂ ਉਹ ਚਲੀ ਜਾਂਦੀ ਆ, ਉਹਦੀ ਐਬਸੈਂਸ ਦੇ ਵਿੱਚ ਪਤਾ ਲੱਗਦਾ। ਐਬਸੈਂਸ ਦੇ ਵਿੱਚ ਜ਼ਿਆਦਾ ਮਹਿਸੂਸ ਹੁੰਦਾ। ਸੋ ਮੈਂ ਤੁਹਾਨੂੰ ਕੀ ਕਹਿੰਦਾ ਵੀ ਜਦੋਂ ਇਦਾਂ ਦਾ ਕਦੇ ਕੁਐਸਚਨ ਆ ਜਾਏ, ਨੀਡ, ਇੰਪੋਰਟੈਂਟ, ਬੈਨੀਫਿਟਸ ਪੁੱਛ ਲਿਆ ਕਿਸੇ ਚੀਜ਼ ਦੇ, ਠੀਕ ਹੈ ਜੀ, ਸਿਗਨੀਫੀਕੈਂਸ ਪੁੱਛ ਲਿਆ, ਇਹਦਾ ਸਿਨੋਨਿਮ ਹੈ ਨਾ ਇੰਪੋਰਟੈਂਟ ਦਾ, ਉਦੋਂ ਇਹ ਕੁਐਸਚਨ ਪੁੱਛੋ ਕਿ what if it is absent, what if it is absent, ਠੀਕ ਹੈ ਜੀ, from life or something, ਜਿੱਦਾਂ ਵੀ। ਸੋ ਕੀ ਹੋਊਗਾ ਜੇ ਉਹ ਚੀਜ਼ ਐਬਸੈਂਟ ਹੋਵੇ ਤਾਂ। ਸੋ ਪਹਿਲਾਂ ਜੇ ਮੈਂ ਐਬਸੈਂਸ ਦੇ ਹਿਸਾਬ ਨਾਲ ਪਹਿਲਾ ਆਈਡੀਆ ਜੇ ਸੋਚਿਆ ਜਾਵੇ ਤਾਂ, ਹਾਂਜੀ, ਬਹੁਤ ਸਾਰੇ ਥਾਵਾਂ ਤੇ ਆਪਾਂ ਕਹਿ ਸਕਦੇ ਹਾਂ, ਬਹੁਤ ਸਾਰੇ ਥਾਵਾਂ ਤੇ ਆਪਾਂ ਕਹਿ ਸਕਦੇ ਹਾਂ ਕਿ ਨੈਚੁਰਲ ਬਿਊਟੀ ਸਪੌਟਸ ਜਿਹੜੇ ਆ, ਠੀਕ ਹੈ ਜੀ, ਇਕੋਨਮੀ ਵਾਲਾ ਪੁਆਇੰਟ ਬਣਾ ਸਕਦੇ ਹਾਂ ਇੱਥੇ, ਠੀਕ ਹੈ। ਇਕੋਨਮੀ ਨੂੰ ਸਪੋਰਟ ਕਰਦੇ ਆ। ਹਾਲਾਂਕਿ ਇਹ ਪੁਆਇੰਟ ਕਾਫੀ ਮੋਡੀਫਾਈ ਕਰਕੇ ਤੁਸੀਂ ਯੂਜ਼ ਕਰ ਸਕਦੇ ਨੇ। ਤੁਹਾਨੂੰ ਤੁਸੀਂ ਅਕਸਰ ਕੁਐਸਚਨ ਕਰਦੇ ਆ ਕਿ ਵੀ ਸਿਲੇਬਸ ਹੈ ਨਹੀਂ IELTS ਦਾ। ਮੈਂ ਤੁਹਾਨੂੰ ਕਹਿੰਦਾ ਸਿਲੇਬਸ ਹੈਗਾ। ਵਿਲਡਰਨੈਸ ਟੂਰਿਜ਼ਮ ਵਾਲੀ ਇੱਕ ਰੀਡਿੰਗ ਹੈ, ਤੁਸੀਂ ਜਾ ਕੇ ਸਰਚ ਕਰ ਸਕਦੇ ਹੋ ਹੁਣੇ ਹੀ, ਇੰਟਰਨੈਟ ਤੇ ਬੈਠੇ ਹੋ, ਠੀਕ ਹੈ ਜੀ। ਵਿਲਡਰਨੈਸ ਟੂਰਿਜ਼ਮ, ਉਹਦੇ ਵਿੱਚ ਫਸਟ ਪੈਰੇ ਦੇ ਵਿੱਚ ਜਿਹੜਾ ਆਈਡੀਆ ਉਹ ਇੱਥੇ ਫਿੱਟ ਹੋ ਸਕਦਾ ਜਮਾਂ ਹੀ। ਮਤਲਬ ਵੀ ਰੀਡਿੰਗ ਨੂੰ ਜੇ ਅਸੀਂ ਧਿਆਨ ਨਾਲ ਪੜ੍ਹਨਾ ਸ਼ੁਰੂ ਕਰਦੇ ਹਾਂ, ਆਈਡੀਆ ਤਾਂ ਸਾਡੇ ਕੋਲ ਬਹੁਤ ਪਏ ਆ, ਠੀਕ ਆ। ਇਕੋਨਮੀ ਦੀ ਗੱਲ ਕੀਤੀ ਆ, ਠੀਕ ਹੈ ਜੀ। ਉਹ ਵਿਲਡਰਨੈਸ ਟੂਰਿਜ਼ਮ ਦੇ ਵਿੱਚ, ਠੀਕ ਹੈ ਜੀ, ਨਾ ਕੋਈ ਪੈਸਾ ਲਾਉਣਾ ਪੈਂਦਾ, ਬਿਨਾਂ ਇਨਵੈਸਟਮੈਂਟ ਤੋਂ, ਠੀਕ ਹੈ ਜੀ, ਬਹੁਤ ਵਧੀਆ ਇਕੋਨਮੀ ਤੁਰਦੀ ਆ, ਠੀਕ ਹੈ। ਟੂਰਿਜ਼ਮ ਨੂੰ ਪ੍ਰਮੋਟ ਕੀਤਾ ਜਾਂਦਾ ਤੇ ਕਹਿ ਸਕਦੇ ਹੋ ਫੋਰਨ ਹਾਰਡ ਕਰੰਸੀ ਜਿਹੜੀ ਆ, ਠੀਕ ਹੈ ਜੀ, ਕੰਟਰੀ ਦੇ ਵਿੱਚ ਆਉਂਦੀ ਆ। ਇਹ ਆਈਡੀਆ ਸਾਡਾ ਪਹਿਲਾ ਆਈਡੀਆ ਬਣ ਸਕਦਾ, ਠੀਕ ਹੈ। ਜਾਂ ਕਹਿ ਸਕਦੇ ਜੇ ਇਹਦੀ ਐਬਸੈਂਸ ਦੇ ਬਾਰੇ ਸੋਚ ਕੇ ਦੇਖੀਏ, ਜੇ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਠੀਕ ਹੈ। ਆਪਾਂ ਕਹਿ ਸਕਦੇ ਹਾਂ ਕਿ ਵੀ ਜਿਹੜੀਆਂ ਕੰਟਰੀਜ਼ ਦੇ ਵਿੱਚ ਵਿਲਡਰਨੈਸ ਦੇ ਕਰਕੇ ਟੂਰਿਜ਼ਮ ਵਗੈਰਾ ਹੁੰਦਾ, ਇਕੋਨਮੀ ਬੂਸਟ ਹੁੰਦੀ ਆ, ਠੀਕ ਹੈ ਜੀ, ਉਹਨਾਂ ਦੀ ਇਕੋਨਮੀ ਡਾਊਨ ਹੋਣੀ ਸ਼ੁਰੂ ਹੋ ਜੂਗੀ। ਆਪਾਂ ਇੱਦਾਂ ਵੀ ਕਹਿ ਸਕਦੇ ਹਾਂ। ਵਾਈ ਇਟ ਇਜ਼ ਇੰਪੋਰਟੈਂਟ ਕਿਹਾ ਨਾ, ਸੇਮ ਗੱਲ ਹੁੰਦੀ ਆ। ਐਬਸੈਂਸ ਦੇ ਵਿੱਚ ਤੁਸੀਂ ਸੋਚ ਕੇ ਦੇਖੋ ਤਾਂ ਇਸ ਢੰਗ ਨਾਲ ਵੀ ਇਹ ਪੁਆਇੰਟ ਲਿਖਿਆ, ਦੋਨੋਂ ਸਹੀ ਆ, ਠੀਕ ਹੈ ਜੀ। ਦੂਸਰਾ ਪੁਆਇੰਟ ਆਪਾਂ ਡਿਸਕਸ ਕਰਦੇ ਹਾਂ, ਹਾਂਜੀ। ਸੈਕੰਡ ਪੁਆਇੰਟ ਜਿਹੜਾ ਹੋ ਸਕਦਾ ਇਹਦਾ, ਸੈਕੰਡ ਪੁਆਇੰਟ ਹੋ ਸਕਦਾ, ਠੀਕ ਹੈ ਜੀ। ਦੇਖੋ ਉਹੀ ਰੀਡਿੰਗ ਜੇ ਤੁਸੀਂ ਪੜ੍ਹੋਗੇ ਨਾ, ਤੁਹਾਨੂੰ ਹੋਰ ਬਹੁਤ ਸਾਰੇ ਸ਼ਬਦ ਮਿਲਣਗੇ ਰੀਡਿੰਗ ਦੇ ਵਿੱਚ। ਸਾਰੀ ਉਸ ਟੌਪਿਕ ਦੀ, ਇਨਵਾਇਰਨਮੈਂਟ ਨਾਲ ਰਿਲੇਟਡ ਟੌਪਿਕ ਆ ਗਿਆ ਤਾਂ ਉਹਦੀ
ਵਕੈਬ ਲਿਖੀ ਹੁੰਦੀ ਆ, ਪਿਕ ਕਰਿਆ ਕਰੋ। ਉਹਦੇ ਵਿੱਚੋਂ ਇੱਕ ਵਰਡ ਹੈਗਾ ਹੈਬੀਟੈਟ। ਹੈਬੀਟੈਟ ਦਾ ਮਤਲਬ ਕੀ ਹੁੰਦਾ? ਰਹਿਣ, ਰਹਿਣ ਬਸੇਰਾ। ਸਹੀ ਮਤਲਬ ਤਾਂ ਹੈਗਾ ਰਹਿਣ ਬਸੇਰਾ, ਜਿੱਥੇ ਰਹਿੰਦੇ ਆ ਐਨੀਮਲਸ ਵਗੈਰਾ ਸਾਰਾ ਕੁਛ ਹੀ। ਠੀਕ ਹੈ ਜੀ। ਤੇ ਐਨੀਮਲਸ ਵੀ ਸਾਡੇ ਈਕੋਸਿਸਟਮ ਲਈ ਇੰਪੋਰਟੈਂਟ ਆ, ਈਕੋਸਿਸਟਮ ਵਰਡ ਵੀ ਉੱਥੇ ਲਿਖਿਆ ਹੋਊਗਾ। ਸਾਡੇ ਈਕੋਸਿਸਟਮ ਲਈ ਇੰਪੋਰਟੈਂਟ ਆ। ਈਕੋਸਿਸਟਮ ਜੇ ਦੇ ਵਿੱਚ ਜੇ ਐਨੀਮਲਸ ਐਬਸੈਂਟ ਹੋਣਗੇ ਕੁਛ, ਤਾਂ ਕੀ ਹੋਊਗਾ? ਠੀਕ ਹੈ ਜੀ। ਫੂਡ ਚੇਨ, ਫੂਡ ਚੇਨ 5th ਕਲਾਸ ਤੋਂ ਤੁਸੀਂ ਪੜ੍ਹਨਾ ਸ਼ੁਰੂ ਕਰ ਜਾਂਦੇ ਆ। ਫੂਡ ਚੇਨ, ਫੂਡ ਚੇਨ ਡਿਸਟਰਬ ਹੋ ਜੂਗੀ, ਕਿਉਂਕਿ ਸਾਰੇ ਐਨੀਮਲਸ ਇੱਕ ਦੂਜੇ ਨੂੰ ਖਾਂਦੇ, ਜਿਵੇਂ ਆਪਾਂ ਕਹਿ ਰਹੀਏ। ਠੀਕ ਹੈ। ਸੋ ਆਪਾਂ ਵੈਸੇ ਕਹਿ ਸਕਦੇ ਹਾਂ ਵੀ ਪੂਰੀ ਗੱਲ ਵੀ ਕਹਿਣੀ ਹੋਵੇ ਤਾਂ ਨੇਚਰ ਦਾ ਜਿਹੜਾ ਬੈਲੈਂਸ ਆ ਨਾ, ਬੈਲੈਂਸ ਆਫ ਨੇਚਰ ਮੇਨਟੇਨ ਕਰਨ ਵਾਸਤੇ, ਠੀਕ ਹੈ ਜੀ, ਸਾਨੂੰ ਚਾਹੀਦੇ ਆ ਇਹ ਸਾਰੀ। ਆਪਾਂ ਜੇ ਇਹ ਚੀਜ਼ ਨਹੀਂ ਹੁੰਦੀਆਂ, ਨੈਚੁਰਲ ਬਿਊਟੀ ਸਪੌਟਸ ਜਿਹੜੇ ਹੈਗੇ ਆ, ਨੈਚੁਰਲ ਬਿਊਟੀ ਪਲੇਸਿਸ ਆ ਜਿੱਥੇ ਹੈਬੀਟੈਟਸ ਵਗੈਰਾ ਬਣੇ ਹੋਏ ਆ, ਈਕੋਸਿਸਟਮ ਨੂੰ ਸਪੋਰਟ ਕਰਦੇ ਆ, ਫੂਡ ਚੇਨ ਦਾ ਪਾਰਟ ਹੈ, ਬੈਲੈਂਸ ਆਫ ਨੇਚਰ ਮੇਨਟੇਨ ਕਰਨਾ ਜ਼ਰੂਰੀ ਆ। ਜੇ ਨਹੀਂ ਹੋਣਗੇ ਤਾਂ ਠੀਕ ਹੈ ਜੀ, ਇੰਬੈਲੈਂਸ ਕ੍ਰੀਏਟ ਹੋ ਜਾਊਗਾ। ਠੀਕ ਹੈ ਜੀ। ਫੂਡ ਚੇਨ ਦੇ ਵਿੱਚ ਪ੍ਰੋਬਲਮ ਕ੍ਰੀਏਟ ਹੋ ਜੂਗੀ, ਆਪਾਂ ਕਹਿ ਸਕਦੇ ਹਾਂ, ਇਹਦੀ ਐਬਸੈਂਸ ਦੇ ਵਿੱਚ। ਸੋ ਇਹ ਆਪਣਾ ਦੂਸਰਾ ਆਈਡੀਆ ਹੁੰਦਾ। ਪਰ ਇੱਥੇ ਮੈਂ ਤੁਹਾਨੂੰ ਕਹੂੰਗਾ ਕਿ ਵੀ ਪੌਜ਼ ਲਿਓ, ਐਗਜ਼ੈਕਟਲੀ ਦੱਸਦਾ ਕਿੱਥੇ, ਕਿ ਵੀ ਅੱਗੇ ਅਸੀਂ ਲਿਖਣੇ ਆ ਸੋਲਿਊਸ਼ਨਸ। ਠੀਕ ਹੈ। ਸੋਲਿਊਸ਼ਨ ਸੋਚੋ। ਠੀਕ ਹੈ ਜੀ। ਸੋਲਿਊਸ਼ਨ ਸੋਚੋ। ਮੈਂ ਸਟੇਟਮੈਂਟ ਜਿਹੜੀ ਆ ਥੋੜੀ ਨੀਚੇ ਨੂੰ ਕਰਕੇ ਤੁਹਾਨੂੰ ਇੱਥੋਂ ਦਿਖਾਉਣਾ ਹੈ। ਮੇ ਬੀ ਮੈਂ ਥੋੜਾ ਛੋਟਾ ਕਰਨਾ 1 ਮਿੰਟ। ਹਾਂਜੀ, ਮੈਂ ਸਟੇਟਮੈਂਟ ਨੂੰ ਛੋਟਾ ਕਰਤਾ, ਤੁਸੀਂ ਇਹਨੂੰ ਜ਼ੂਮ ਵੀ ਕਰਕੇ ਦੇਖ ਸਕਦੇ ਆ। ਆਹ ਤੁਹਾਡੇ ਸਾਹਮਣੇ ਸਟੇਟਮੈਂਟ ਲਿਖੀ ਹੋਈ ਆ। ਠੀਕ ਹੈ ਜੀ। ਵਿਦ ਇੰਕਰੀਜ਼ਿੰਗ ਪੋਪੂਲੇਸ਼ਨ ਐਂਡ ਐਵਰ ਗਰੋਇੰਗ ਅਰਬਨ ਸੈਂਟਰਸ, ਮੈਨੀ ਕੰਟਰੀਜ਼ ਆਰ ਲੂਜ਼ਿੰਗ देयर ਨੈਚੁਰਲ ਬਿਊਟੀ ਸਪॉट्स। What benefits are there to protecting places of natural beauty? How can this be solved? Take a pause here. Solution सोच के दसो। ठीक है, that's for a reason. Take a pause and solution सोच के दसो। Right, just assuming ਕਿ ਤੁਸੀਂ ਹੁਣ ਇੱਥੇ pause ਕੀਤਾ ਹੋਊਗਾ ਤੇ ਮੈਂ ਅੱਗੇ ਵਧਦਾ। ਠੀਕ ਹੈ। ਸੋ ਐਸੇ ਦੇ ਵਿੱਚ ਮੈਂ ਨਾਰਮਲੀ ਕੀ ਕਹਿਣਾ ਕਿ ਆਪਣੇ ਕੋਲ ਐਸੇਸ ਹੁੰਦੇ ਆ cause, ਠੀਕ ਹੈ ਜੀ, ਐਂਡ solution। cause ਕਾਹਦੀ ਹੁੰਦੀ ਹੈ? cause of problem ਹੁੰਦੀ ਹੈ, cause of problem and solution to problem। ਇਹੀ ਹੁੰਦਾ। ਮਤਲਬ ਆਹ BP1 ਦੇ ਵਿੱਚ ਲਿਖੀ ਹੁੰਦੀ ਇਨਫੋਰਮੇਸ਼ਨ, ਆਹ ਇਨਫੋਰਮੇਸ਼ਨ BP2 ਦੇ ਵਿੱਚ ਲਿਖੀ ਹੁੰਦੀ। ਸੋ ਮੈਂ ਥੋੜਾ ਜਿਹਾ ਹੋਰ ਆਪਣੇ ਤਰੀਕੇ ਨਾਲ ਲਿਖਦੇ, ਜਿਵੇਂ ਆਪਾਂ ਕਲਾਸ 'ਚ ਲਿਖਦੇ ਹੁੰਦੇ ਆ ਕਿ ਆਹ ਆਪਣੇ BP1 ਐਂਡ BP2 ਹੈ। ਏ ਤੇ ਬੀ ਆਈਡੀਆ ਪਹਿਲੇ ਪੈਰੇ ਦੇ ਵਿੱਚ, ਦੂਸਰੇ ਦੇ ਵਿੱਚ ਸੀ ਤੇ ਡੀ ਆਈਡੀਆ। ਏ ਦੇ ਵਿੱਚ ਜਿੱਦਾਂ ਦੀ ਪ੍ਰੋਬਲਮ ਆ ਉਦਾਂ ਦਾ ਸੀ ਦਾ ਸੋਲੂਸ਼ਨ ਲਿਖ ਦਈਦਾ, ਬੀ ਦੇ ਵਿੱਚ ਜਿੱਦਾਂ ਦੀ ਪ੍ਰੋਬਲਮ ਆ ਉਦਾਂ ਦਾ ਡੀ ਦਾ ਸੋਲੂਸ਼ਨ ਲਿਖ ਦਈਦਾ। ਡੀ ਦੇ ਵਿੱਚ ਉਸ ਤਰੀਕੇ ਦਾ ਸੋਲੂਸ਼ਨ ਹੁੰਦਾ ਜਿੱਦਾਂ ਦਾ ਬੀ ਦੀ ਪ੍ਰੋਬਲਮ ਹੁੰਦੀ ਆ, ਰਾਈਟ। ਸੋ ਕਈ ਸਟੂਡੈਂਟਸ ਨੇ ਇਹ ਗੱਲ ਮਾਈਂਡ 'ਚ ਰੱਖੀ, ਠੀਕ ਹੈ, ਪਲੈਨਿੰਗ ਵੀ ਕੀਤੀ, ਪਰ ਥੋੜਾ ਜਿਹਾ ਆਫ ਟਾਸਕ ਚਲੇ ਗਏ, ਜਾਂ ਕਹਿ ਲਓ ਕਿ BP2 ਤੇ ਆ ਕੇ ਬ੍ਰੇਕ ਲੱਗ ਗਈ, ਉਹਨੂੰ ਸਮਝ ਨਹੀਂ ਆ ਰਹੀ ਸੀ ਵੀ ਕਿਹੜੀ ਚੀਜ਼ ਦਾ ਸੋਲੂਸ਼ਨ ਦੇਣਾ। ਅਸਲ 'ਚ ਕਨਫਿਊਜ਼ਨ ਹੋਣ ਦਾ ਕਾਰਨ ਸਭ ਤੋਂ ਵੱਡਾ ਇਹ ਹੁੰਦਾ ਕਿ ਅਸੀਂ ਸਟੇਟਮੈਂਟ ਨੂੰ ਸਹੀ ਤਰੀਕੇ ਨਾਲ ਡੀਕੋਡ ਨਹੀਂ ਕਰਦੇ, ਪੜ੍ਹਦੇ ਨਹੀਂ ਵੀ ਕੀ ਲਿਖਿਆ ਹੋਇਆ। ਠੀਕ ਹੈ ਜੀ। ਫੋਰ ਐਗਜ਼ਾਮਪਲ ਕਿਸੇ ਨਾ ਕਿਸੇ ਜਗ੍ਹਾ ਤੇ, ਠੀਕ ਹੈ ਜੀ, ਸਾਨੂੰ ਜਿਹੜੀ ਲਿਖੀ ਹੋਈ ਚੀਜ਼ ਮਿਲ ਸਕਦੀ ਆ, ਬਟ ਕੁਡ ਬੀ ਕਿ ਓਪੀਨੀਅਨ ਕਿਸੇ ਦਾ ਲਿਖਿਆ ਹੋ ਸਕਦਾ, ਅਗਰੀਮੈਂਟ ਡਿਸਐਗਰੀਮੈਂਟ ਕਿਸੇ ਦਾ ਲਿਖਿਆ ਹੋ ਸਕਦਾ ਨਾ। ਉਸੇ ਤਰੀਕੇ ਨਾਲ ਹਰੇਕ ਗੱਲ ਦੇ ਵਿੱਚ ਕੁਛ ਨਾ ਕੁਛ ਇੱਦਾਂ ਦਾ ਤੱਤ ਹੁੰਦਾ ਹੈ। ਇਹ ਤੱਤ ਨੂੰ ਸਮਝਣਾ ਜ਼ਰੂਰੀ ਹੁੰਦਾ ਹੈ। ਠੀਕ ਹੈ। ਸੋ ਹੁਣ ਆਪਾਂ ਵੱਧਦੇ ਹਾਂ ਤਾਂ ਆਪਣੀ ਸਟੇਟਮੈਂਟ ਵੱਲ ਨੂੰ। ਸਟੇਟਮੈਂਟ ਦੇ ਵਿੱਚ ਲਿਖਿਆ ਗਿਆ, ਠੀਕ ਹੈ ਜੀ, ਕਿ ਵਿਦ ਆਹ ਜਿਹੜੀ ਗੱਲ ਸੀਗੀ ਇਹ ਨਾ, ਮੈਂ ਪਹਿਲਾਂ ਵੀ ਕਲੀਅਰ ਕਰਕੇ ਹਟਿਆ, ਇਹ ਨੀਡ ਦੀ ਗੱਲ ਆ। ਇਹਦਾ ਮਤਲਬ ਇਹ ਵੀ ਹੈ ਕਿ ਵਾਈ ਵੀ ਸ਼ੁੱਡ ਪ੍ਰੋਟੈਕਟ, ਠੀਕ ਹੈ ਜੀ, ਨੈਚੁਰਲ ਬਿਊਟੀ ਪਲੇਸਿਸ ਨੂੰ। ਠੀਕ ਹੈ ਜੀ। ਪਲੇਸਿਸ ਆਫ ਨੈਚੁਰਲ ਬਿਊਟੀ ਨੂੰ ਕਿਉਂ ਅਸੀਂ ਪ੍ਰੋਟੈਕਟ ਕਰੀਏ, ਇਹਦਾ ਮਤਲਬ ਇਹੀ ਵੀ ਬਣਦਾ ਨਾ। ਅੰਡਰਸਟੈਂਡ ਕਰੋ ਚੀਜ਼ ਨੂੰ। ਸੋ ਇਹ ਜਿਹੜਾ ਵਾਏ ਆ ਜਾਂ ਕੁਛ ਵੀ ਆ ਜਾਂ ਨੀਡ ਹੈ, ਜੋ ਵੀ ਆਪਾਂ ਨੂੰ ਕਹਿ ਰਹੇ ਆ, ਇਹਦੇ ਵਿੱਚ ਕਾਜ਼ ਤਾਂ ਨਹੀਂ ਦਿੱਤੇ ਗਏ, ਕਾਜ਼ਜ਼ ਆਫ ਪ੍ਰੋਬਲਮ ਤਾਂ ਨਹੀਂ ਹੈਗੇ ਇਹ ਬਈ, ਕਾਜ਼ਜ਼ ਆਫ ਪ੍ਰੋਬਲਮ ਤਾਂ ਨਹੀਂ ਹੈ। ਪਰ ਕੀਤਾ ਕੀ, ਤੁਸੀਂ ਏ ਤੇ ਬੀ ਇਹਦੇ ਆਈਡੀਆਜ਼ ਲਿਖੇ, ਅੱਗੇ ਜਾ ਕੇ ਸੀ ਤੇ ਡੀ ਵੇਲੇ ਕੁਐਸਚਨ ਮਾਰਕ ਖੜਾ ਹੋ ਗਿਆ ਵੀ ਹੁਣ ਮੈਂ ਕੀ ਲਿਖਾਂ ਇੱਥੇ। ਤੇ ਜਦੋਂ ਤੁਸੀਂ ਆਪ ਸਮਝੋ ਕਿ ਇਹ ਕਾਜ਼ਜ਼ ਆਫ ਪ੍ਰੋਬਲਮ ਹੀ ਹੈ ਨਹੀਂ ਗੇ। ਕਾਜ਼ਜ਼ ਆਫ ਪ੍ਰੋਬਲਮ ਹੁਣ ਮੈਂ ਤੁਹਾਨੂੰ ਸਪੌਟ ਕਰਾਉਣ ਦੀ ਕੋਸ਼ਿਸ਼ ਕਰਦਾ ਦੁਬਾਰਾ। ਪਹਿਲਾਂ ਤਾਂ ਪ੍ਰੋਬਲਮ ਦੇਖੋ,
ਆ ਜਿਹੜੀ ਲਿਖੀ ਹੋਈ ਹੈ ਕਲੌਜ ਜਿਹੜਾ ਲਿਖਿਆ ਹੋਇਆ ਇਹਦੇ ਵਿੱਚ, ਠੀਕ ਹੈ ਜੀ, ਮੈਨੀ ਕੰਟਰੀਜ਼ ਆਰ ਲੂਜ਼ਿੰਗ ਜਿਹੜਾ ਲਿਖਿਆ ਨਾ, ਇਹੀ ਤਾਂ ਪ੍ਰੋਬਲਮ ਹੈ, ਰਾਈਟ। ਇਹੀ ਪ੍ਰੋਬਲਮ ਆ। ਇੱਥੇ ਦੱਸੀ ਅਸੀਂ, ਪੁੱਛੀ ਸਾਨੂੰ ਇੰਪੋਰਟੈਂਸ ਹੈ ਇਹਨਾਂ ਦੀ, ਇਹ ਇੰਪੋਰਟੈਂਸ, ਆਹ ਪ੍ਰੋਬਲਮਸ ਆ ਐਕਚੁਅਲ ਦੇ ਵਿੱਚ। ਇੱਥੇ ਸਾਨੂੰ ਪੁੱਛਿਆ ਉਹਨਾਂ ਨੇ ਸੋਲਿਊਸ਼ਨ, ਪਰ ਜੇ ਤੁਸੀਂ ਧਿਆਨ ਨਾਲ ਵੇਖੋ ਆਈਡੀਆਜ਼ ਲਾਉਣੇ ਬਹੁਤ ਸੌਖੇ ਆ। ਆਪਣੇ ਆਪ ਨੂੰ ਕਨਫਿਊਜ਼ਨ ਕਰੋ, ਸੈਕੰਡ ਬੀਪੀ ਦੇ ਲਈ ਆਈਡੀਆ ਆਉਣੇ ਆ, ਏ ਤੇ ਬੀ ਤੁਸੀਂ ਆਈਡੀਆ ਲੱਭ ਰਹੇ ਹੋ ਕਾਜ਼ਜ਼ ਵਾਲਾ, ਉਹ ਆਵੇ ਲਿਖੇ ਹੋਏ ਵਿਦ ਇੰਕਰੀਜ਼ਿੰਗ ਪੋਪੂਲੇਸ਼ਨ। ਪਹਿਲੀ ਕਾਜ਼ ਕੀ ਦਿੱਤੀ ਉਹਨਾਂ ਨੇ, ਏ ਆਈਡੀਆ। ਵੈਸੇ ਤਾਂ ਆਪਣਾ ਏ ਆਈਡੀਆ ਇੱਥੇ ਜਿਹੜੇ ਮੈਂ ਪਹਿਲਾਂ ਡਿਸਕਸ ਕਰਕੇ ਗਿਆ, ਦੋ ਆਈਡੀਆਜ਼ ਏ ਤੇ ਬੀ ਉਹੀ ਬਣਦੇ ਆ, ਪਰ ਇਹਨੂੰ ਜੇ ਤੁਸੀਂ ਸਮਝੋ ਕਾਜ਼ ਐਂਡ ਸੋਲਿਊਸ਼ਨ ਐਸੇ ਵਾਂਗੂ, ਤਾਂ ਏ ਆਈਡੀਆ ਆਵੇ ਲਿਖਿਆ ਹੋਇਆ, ਤੇ ਆਹ ਲਿਖਿਆ ਹੋਇਆ ਗਰੋਇੰਗ ਅਰਬਨ ਸੈਂਟਰਸ। ਸੋ ਪਹਿਲਾਂ ਜਿਹੜਾ ਸੀ ਆਈਡੀਆ ਹੁਣ ਦੇਣਾ ਅਸੀਂ ਇਹਦੇ ਮੁਤਾਬਕ ਦੇਣਾ, ਤੇ ਡੀ ਆਈਡੀਆ ਜਿਹੜਾ ਦੇਣਾ ਅਸੀਂ ਇਹਦੇ ਮੁਤਾਬਕ ਦੇਣਾ, ਠੀਕ ਹੈ ਜੀ। ਇਹ ਜਿਵੇਂ ਇੱਥੇ ਇੰਕਰੀਜ਼ਿੰਗ ਪੋਪੂਲੇਸ਼ਨ ਲਿਖਿਆ ਹੋਇਆ, ਸੀ ਆਈਡੀਆ ਐਜੂਕੇਸ਼ਨ ਵਾਲਾ ਹੋ ਸਕਦਾ ਬਈ। ਅਵੇਅਰਨੈਸ ਵਾਲਾ ਆਈਡੀਆ ਪਲੀਜ਼ ਬਹੁਤ ਘਸਿਆ ਹੋਇਆ ਆਈਡੀਆ, ਠੀਕ ਹੈ ਜੀ। ਜਦੋਂ ਕਦੇ ਫਿਟਿੰਗ ਨਹੀਂ ਹੁੰਦੀ, ਕੁਛ ਨਹੀਂ ਮਿਲਦਾ, ਉਹਨੂੰ ਵਰਤੋਂ ਉਹਨੂੰ ਪਹਿਲਾਂ ਪਲੀਜ਼ ਕੋਸ਼ਿਸ਼ ਕਰੋ। ਇੱਥੇ ਅਵੇਅਰਨੈਸ ਵਾਲਾ ਆਈਡੀਆ ਬਹੁਤ ਛੇਤੀ ਲਾ ਦਿੰਦੇ ਸਟੂਡੈਂਟਸ ਸੋਲਿਊਸ਼ਨਸ ਦੇ ਵਿੱਚ। ਸਰਕਾਰ ਨੂੰ ਚਾਹੀਦਾ ਅਵੇਅਰਨੈਸ, ਅਵੇਅਰ ਕੌਣ ਨਹੀਂ ਹੁੰਦਾ ਦੁਨੀਆ ਤੇ, ਰਾਈਟ। ਥੋੜਾ ਸੈਂਸੀਬਲ ਜਿਹਾ ਆਈਡੀਆ ਨਹੀਂ ਲੱਗਦਾ ਹੋਇਆ ਇੰਨਾ, ਠੀਕ ਆ। ਸੋ ਥੋੜਾ ਐਜੂਕੇਸ਼ਨ ਵਾਲਾ ਤੁਸੀਂ ਆਈਡੀਆ ਲਾ ਸਕਦੇ ਨੇ ਵੀ ਐਜੂਕੇਟ ਕਰਨਾ ਚਾਹੀਦਾ। ਫਿਰ ਅੱਗੇ ਹਰੇਕ ਐਸੇ ਦੇ ਵਿੱਚ ਅਸੀਂ ਕੀ ਦਿੰਦੇ ਹਾਂ, ਐਵੀਡੈਂਸ ਵਗੈਰਾ ਦਿੰਦੇ ਆ, ਲਾਈਕ ਸਰਵੇ ਲਿਖ ਦਈਦਾ, ਰਿਪੋਰਟ ਲਿਖ ਦਈਦੀ ਆ, ਠੀਕ ਹੈ ਜੀ। ਸਰਵੇ ਹੋਇਆ ਸੀ, ਰਿਪੋਰਟ ਦੇ ਮੁਤਾਬਕ ਹੈ, ਜਾਂ ਰਿਸਰਚ ਜਾਂ ਸਟੱਡੀ ਕਿਸੇ ਦੀ ਕਹਿ ਰਹੇ ਨੇ, ਉਹ ਸਾਰੇ ਐਵੀਡੈਂਸ ਹੁੰਦੇ ਆ, ਚਾਰੇ ਚੀਜ਼ਾਂ ਹੀ, ਠੀਕ ਆ। ਸੋ ਤੁਸੀਂ ਕੀ ਲਿਖ ਸਕਦੇ ਆ ਇੱਥੇ, ਤੁਸੀਂ ਲਿਖ ਸਕਦੇ ਆ ਕਿ ਵੀ ਜਿਹੜੀ ਕੰਟਰੀਜ਼ ਦੇ ਵਿੱਚ, ਕੰਟਰੀ ਦਾ ਨਾਮ ਵੀ ਲਿਖ ਸਕਦੇ ਨਾਲ, ਠੀਕ ਹੈ ਜੀ। ਜਿੱਥੇ ਐਜੂਕੇਟਡ ਆ ਲੋਕ ਜ਼ਿਆਦਾ, ਉੱਥੇ ਪਾਪੂਲੇਸ਼ਨ, ਠੀਕ ਹੈ ਜੀ, ਜ਼ਿਆਦਾ ਇੰਕਰੀਜ਼ ਨਹੀਂ ਹੁੰਦੀ ਗੀ, ਪਾਪੂਲੇਸ਼ਨ ਤੇ ਕੰਟਰੋਲ ਰਹਿੰਦਾ, ਸੀ ਆਈਡੀਆ ਇਹਦੇ ਨਾਲ, ਠੀਕ ਹੈ ਜੀ। ਤੇ ਦਰਖਤਾਂ ਨੂੰ ਵੱਢਣ ਦੀ ਲੋੜ ਨਹੀਂ ਪਊਗੀ ਨਵੀਆਂ ਅਕੋਮੋਡੇਸ਼ਨ ਵਗੈਰਾ ਕ੍ਰੀਏਟ ਕਰਨ ਵਾਸਤੇ, ਡੀਫੋਰੈਸਟੇਸ਼ਨ ਵਗੈਰਾ ਸਾਰੇ ਆਪਣੇ ਵਰਡ ਆਉਣਗੇ ਇਹਦੇ ਵਿੱਚ, ਠੀਕ ਹੈ। ਇੱਥੇ ਡੀ ਦੇ ਵਿੱਚ ਲਿਖਿਆ ਗਰੋਇੰਗ ਅਰਬਨ ਸੈਂਟਰਸ ਕਹਿਤਾ, ਠੀਕ ਹੈ ਜੀ। ਇਹਦੇ ਵਿੱਚ ਵੀ ਅਰਬਨ ਸੈਂਟਰਸ ਵਾਲੇ ਆਈਡੀਆ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ, ਇਹਦੇ ਵਿੱਚ ਤਾਂ ਮਾਈਗ੍ਰੇਸ਼ਨ ਵਾਲਾ ਆਈਡੀਆ ਵੀ ਕਹਿ ਸਕਦੇ ਵੀ ਅਰਬਨ ਸੈਂਟਰ ਆਪਾਂ ਅਕਸਰ ਹੀ ਆਪਾਂ ਐਸੇ ਕਰਦੇ ਹਾਂ, ਕਹਿੰਦੇ ਵੀ ਅਰਬਨ ਸੈਂਟਰਸ ਦੀ ਜਾਂ ਸਿਟੀਜ਼ ਦੀ ਜਿਹੜੀ ਜਨਸੰਖਿਆ ਵੱਧ ਰਹੀ, ਕਾਹਤੋਂ ਵੱਧ ਰਹੀ ਆ, ਉਹਦਾ ਕਾਰਨ ਆਪਾਂ ਲਿਖ ਦਿੰਦੇ ਮਾਈਗ੍ਰੇਸ਼ਨ, ਲਿਖ ਦਿੰਦੇ ਆ ਮਾਈਗ੍ਰੇਸ਼ਨ ਦਾ ਇੱਥੇ ਸੋਲੂਸ਼ਨ ਦੱਸ ਦਿਓ, ਠੀਕ ਹੈ ਜੀ। ਮਾਈਗ੍ਰੇਸ਼ਨ ਮਤਲਬ ਪਿੰਡਾਂ ਤੋਂ ਸ਼ਹਿਰਾਂ, ਰੂਰਲ ਏਰੀਆਜ਼ ਤੋਂ, ਠੀਕ ਹੈ ਜੀ, ਅਰਬਨ ਏਰੀਆਜ਼ ਵੱਲ ਨੂੰ ਮੂਵਮੈਂਟ ਹੁੰਦੀ ਹੈ ਜਿਹੜੀ ਪੋਪੂਲੇਸ਼ਨ ਦੀ, ਉਹ ਘਟਾਉਣ ਦੀ ਲੋੜ ਆ, ਠੀਕ ਹੈ। ਉਹਦੇ ਪਿੱਛੇ ਆਪਾਂ ਰੀਜ਼ਨਸ, ਵੇਜ਼ ਦੱਸ ਸਕਦੇ ਹਾਂ, ਕਿਵੇਂ ਆਪਾਂ ਸੋਲੂਸ਼ਨ ਦੇਣਾ ਨਾ, ਵੇਜ਼ ਹੀ ਹੁੰਦੇ ਆ, ਸੋਲੂਸ਼ਨ ਵੇ ਹੁੰਦਾ, ਠੀਕ ਹੈ। ਵੇਜ਼ ਦੱਸ ਸਕਦੇ ਹਾਂ, ਮੈਥਡ, ਕਿ ਵੀ ਜਿਹੜੇ ਲੋਕ ਜਿਹੜੇ ਰੂਰਲ ਏਰੀਆਜ਼ ਆ ਉੱਥੇ, ਆ ਬਾਪਾ, ਹਾਂ, ਉੱਥੇ ਜਿਹੜੇ ਰੂਰਲ ਏਰੀਆਜ਼ ਆ ਉੱਥੇ ਸਾਨੂੰ ਵਾਟ ਡੂ ਯੂ ਕਾਲ ਇਟ, ਡਿਸਟਰੈਕਟ ਹੋ ਗਿਆ ਮੈਂ ਥੋੜਾ ਜਿਹਾ, ਉੱਥੇ ਸਾਨੂੰ ਫੈਸਿਲਿਟੀਜ਼ ਪ੍ਰੋਵਾਈਡ ਕਰਨੀਆਂ ਚਾਹੀਦੀਆਂ, ਐਜੂਕੇਸ਼ਨ, ਤਾਂ ਕਿ ਇੰਪਲੋਇਮੈਂਟ ਵਗੈਰਾ ਸਾਰਾ ਕੁਝ ਕਹਿ ਸਕਦੇ ਹਾਂ, ਤਾਂ ਕਿ ਲੋਕ ਮੂਵ ਨਾ ਹੋਣ, ਠੀਕ ਹੈ ਜੀ। ਤੇ ਡੀਫੋਰੈਸਟੇਸ਼ਨ ਵਗੈਰਾ ਕਰਨੀ ਨਾ ਪਵੇ। ਹੋਰ ਵੀ ਸੋਲੂਸ਼ਨ ਦਿੱਤੇ ਜਾ ਸਕਦੇ ਆ, ਜਿਵੇਂ ਤੁਸੀਂ ਕਹਿ ਸਕਦੇ ਆ, ਠੀਕ ਹੈ ਜੀ। ਮਤਲਬ ਐ ਨਹੀਂ ਕਿ ਬਾਹਲਾ ਜਾ ਰਹੇ ਸੋਲੂਸ਼ਨ ਦੇਣੇ ਆ, ਜਿਹੜਾ ਇੱਕ ਸੋਲੂਸ਼ਨ ਦਿੱਤਾ ਐਕਸਪਲੇਨ ਕਰਨਾ। ਇੱਕ ਸੋਲੂਸ਼ਨ ਆਪਣਾ ਹੋਰ ਹੋ ਸਕਦਾ ਕਿ ਟਾਲ ਬਿਲਡਿੰਗਸ ਦੇ ਵਿੱਚ ਰਹਿਣਾ ਪ੍ਰੈਫਰ ਕਰ ਸਕਦੇ ਲੋਕੀ, ਆਲਰੇਡੀ ਰਹਿੰਦੇ ਹੋਣਗੇ, ਮੈਨੂੰ ਜ਼ਿਆਦਾ ਇਫੈਕਟਿਵ ਸੋਲੂਸ਼ਨ ਨਹੀਂ ਲੱਗਦਾ। ਸੋ ਮਾਈਗ੍ਰੇਸ਼ਨ ਇਜ਼ ਵਨ ਆਫ ਦ ਬੈਸਟ, ਠੀਕ ਆ। ਸੋ ਇਹ ਅੱਜ ਦਾ ਆਪਣਾ ਐਸੇ ਸੀਗਾ, ਤੇ ਇਹਨੂੰ ਧਿਆਨ ਨਾਲ ਸਮਝੋ, ਇਹਦੀ ਵਕੈਬ ਦੇ ਨਾਲ ਯੂਜ਼ ਕਰਕੇ ਇਹਦੀ ਵਕੈਬ ਪ੍ਰੋਪਰ ਐਸੇ ਲਿਖੋ, ਠੀਕ ਹੈ ਜੀ। ਤੇ ਇੰਨਾ ਔਖਾ ਨਹੀਂ ਹੁੰਦਾ ਚੀਜ਼, ਕੋਈ ਵੀ ਚੀਜ਼ ਇੰਨੀ ਔਖੀ ਨਹੀਂ, ਤੁਸੀਂ ਬਰੀਕੀ ਦੇ ਵਿੱਚ ਚੀਜ਼ ਨੂੰ ਸਮਝਣੀ। ਕੁਛ ਇੱਕ ਵਾਰੀ ਰੀਕੈਪ ਕਰਨਾ ਚਾਹੁੰਦਾ ਮੈਂ ਸ਼ਾਰਟਲੀ, ਆਹ ਇੱਥੇ ਤੁਹਾਨੂੰ ਕਾਜ਼ ਦਿੱਤੇ ਹੋਏ ਆ, ਆਹ ਪ੍ਰੋਬਲਮ ਦਿੱਤੀ ਹੋਈ ਆ, ਠੀਕ ਹੈ ਜੀ। ਇੱਥੇ ਨੀਡ ਪੁੱਛਿਆ ਸੇਵ ਕਰਨ ਦੀ, ਇਹ ਸਾਡਾ ਕੁਐਸਚਨ ਆ, BP1 ਹੈ, ਤੇ ਆ BP2 ਦੇ ਵਿੱਚ ਸੋਲੂਸ਼ਨ ਪੁੱਛੇ ਗਏ ਆ, ਤੇ ਜਿਹੜੇ ਕਿ ਆਪਾਂ ਕਾਜ਼ ਦੇ ਨਾਲ ਮੈਚ ਕਰਕੇ ਦੇਣੇ ਆ ਸੋਲੂਸ਼ਨਸ, ਠੀਕ ਹੈ ਬਈ। ਸੋ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਆ, ਤੇ ਸਟੇ ਟਿਊਨਡ, ਚੀਅਰਸ।